6:30 बजे कॉल आई थी भी इतने मतलब जी उड़ीक मार के मतलब उन्होंने इतने बाहरले पासे मड़ाखाने के अग ला दी गई है। बाकी सानू टॉर्च भी बहुत करते कदों 50,000 रुपया इन्हों बुला दिता जी पैसे पिछे दाज पिछे कदों गड्डी मांगते जी साढ़े तो किसी ने फोन कराया पिंड च कहता तेरी धी अग लाने जा रहा वा मेरी धी की हो गया जो मैं भजी हाँ फटाफट रोंदी पिटदी भजी हाँ कपड़े पै ढेर लाए मैं तेरे कपड़े दिते ने ए कपड़े सट के भज गए ने भज सारे खड़े भी नहीं भज गए उदो फटाफट अग ला के ना ना बीमार है ही नहीं मेरी धी ना लसदा भेजा ना बीमार से हाँ रात गल करी आ तड़के गल करी मेरी कुड़ी ने सुबह ही उठ दी 10 बजे गल करी तड़के अग हूँ पानी बुझाई मेरे मुंडे ने आ गए मेरे मुंडे ने एक लत नाल बुझाई है। इतने शमशान घाट जरा सेवा चल रहा है जी असी आके तो असी मौके पर जरा सरकार है जरा रोकया बिच भी चले 24 साल नौजवान कुड़ी के संस्कार से पहुंची फायर ब्रिगेड की गड्डी पानी के नाल अग बुझाउन तो बाद पुलिस ने बल के सिव्यां दे विचों कढ़ी कुड़ी की अद्ध सड़ी लाश तो जिस तो बाद पुलिस ने लाश को पोस्टमार्टम ले हस्पताल भेज दिता। की है पूरा मामला आओ थानू सुनाते हैं। दरअसल मामला नाभे का है जिते अज एक सहुरे परिवार के वलों अपनी नौ नू मौत दे घाट उतार के उसके मापिया नू बिना दसे ही संस्कार कर दिता पर कुड़ी दे मापिया नू इस गल की भिनक लग गई कि सहुरे परिवार ने उन्हां दी कुड़ी नू मार के बिना ही दसे शमशान घाट विखे उसका संस्कार कर लगे ने जिस तो बाद कुड़ी दे मापे पुलिस नू लैके सीधा शमशान घाट ही पहुँच गए तो पुलिस ने फिर फायर ब्रिगेड की गड्डी बुला के संस्कार नू अध विचाले रोक दिता तो बल दे सिव्यां दे विचों पुलिस ने अध सड़ी लाश भी कढ ली जिसनू पोस्टमार्टम ले हुण हस्पताल भेज दिता है। दरअसल कुड़ी दे मापिया ने सहुरे परिवार से इल्जाम लगाए ने कि वह उन्हां दी कुड़ी नू अक्सर ही दाज लई तंग परेशान करदे सी ते पैसियां दी भी मंग कीती जांदी सी ते जिथे तक सानू शक है कि इन्हां ने साडी धी नू दाज करके मारिया। सवेरे अज 4 बजे फोन आया सर इन्हां दा भी कहिंदे रात दी कुड़ी भी थोड़ी पूरी हो गई भी ठंडी पई हुई है रात दी सानू उन्हां ने 4 बजे दस्सिया सर कदों असीं आए ने जी कुड़ी नू उरे लिया के जी इन्हां ने शमशान फूक दिता सी जी इन्हां ने कदों मैं उरे मेरे 4 बजे पहुँच गया 5 बजे सर 5 बजे पहुँच गए सर असीं कदों मैं लॉस भजाण लग्या सर इन्हां दे पिंड दियां ने मैनूं फड़ लिया जी इन्हां ने सारे फड़न ਵਿੱਚ ਉਹਨਾਂ ਨੇ ਮੈਨੂੰ ਫੜ ਲਿਆ ਜੀ ਕਦੋਂ ਫਿਰ ਮੈਂ ਧੱਕੇ ਨਾਲ ਵੀ ਚਲੋ ਕਰਨ ਲੱਗ ਗਿਆ ਉਦੋਂ ਲਾਸ਼ ਮਾਰੇ ਉਦੋਂ ਨੂੰ ਮੁਲਾਜ਼ਮ ਸਾਹਿਬ ਆ ਗਏ ਜੀ ਉਹ ਸਾਰੇ ਪਿੰਡ ਦੇ ਨਾਲ ਹੀ ਭੱਜ ਗਏ ਸਰ ਕਦੋਂ ਦੀ ਵਿਆਹੀ ਹੋਈ ਆ ਕੁੜੀ 2 ਸਾਲ ਹੋਣ ਵਾਲੇ ਨੇ ਸਰ ਇਹਨਾਂ ਬੱਚੇ ਜੋ ਸਾਰੇ ਵੀ ਦਾਜ ਪਿੱਛੇ ਸਰ ਕਦੋਂ ਸਾਡੇ ਤੋਂ ਪੈਸੇ ਮੰਗਾਉਂਦੇ 50,000 ਦੇ ਦਿਓ ਵੀ ਗੱਡੀ ਬਣਾ ਦੇ ਸ਼ੱਕ ਸਰ ਸਾਨੂੰ ਸਾਰੀ ਫੈਮਿਲੀ 'ਤੇ ਹੀ ਆ ਸਰ ਉਹਨਾਂ ਦੇ ਕੌਣ ਕੌਣ ਆ ਉਹਨਾਂ ਦੇ ਪਰਿਵਾਰ 'ਚ ਉਹਨਾਂ ਦੇ 2 ਭੈਣਾਂ ਨੇ ਸਰ ਉਹਦੀਆਂ ਇੱਕ ਪਿਓ ਆ ਉਹਦੀ ਮਾਂ ਜ਼ਿਆਦਾ ਟੋਰਚ ਕਰਦੀ ਸਰ ਕੁੜੀ ਨਾਲ ਅਤੇ ਡੇਲੀ ਉਹਦੀਆਂ ਭੈਣਾਂ ਦਾ ਉਹਦੀ ਮਾਂ ਡੇਲੀ ਕਲੇਸ ਰੱਖਦੀਆਂ ਸਰ 2 ਮਹੀਨੇ ਵਾਲੇ ਘੱਟ ਨੇ ਫਿਰ 3 ਮਹੀਨੇ ਘੱਟ ਨੇ ਮੇਰੇ ਤੋਂ ਪਹਿਲਾਂ ਇਹਨਾਂ ਨੇ ਮੰਗਿਆ ਵੀ ਆਹ ਚੀਜ਼ ਦਿਓ ਆਹ ਦਿਓ ਮੈਂ ਸਾਰਾ ਦਾਜ ਦਿੱਤਾ ਇਹਨਾਂ ਨੂੰ ਜੀ ਸਾਰਾ ਦਿੱਤਾ ਮਗਰੋਂ ਨਾਣਾ ਮੰਗਿਆ ਕਹਿੰਦਾ ਪੈਸੇ ਦਿਓ 50,000 ਉਹ ਵੀ ਮੈਂ ਦੇਖ ਕੇ ਮੇਰਾ ਮੁੰਡਾ ਹਾਲੇ ਪਟਿਆਲੇ ਦਾਖਲ ਸੀ ਉਹ ਵੀ ਮੈਂ ਇਹਨਾਂ ਨੂੰ 50,000 ਦੇ ਦਿੱਤਾ ਮੈਂ ਕੋਈ ਗੱਲ ਨਹੀਂ ਮੁੰਡਾ ਮੈਂ ਪੁੱਛਿਆ ਮੈਂ ਧੀ ਨੂੰ ਨਾ ਕੁਛ ਕਹਿ ਦੇਣ ਮੇਰੀ ਧੀ ਨੂੰ ਪਹਿਲਾਂ 2 ਵਾਰੀ ਮਾਰਨ ਨੂੰ ਚੜ੍ਹੇ ਨੇ ਆ ਫਿਰ ਮੈਂ ਧੀ ਨੂੰ ਕਿਹਾ ਮੈਂ ਧੀ ਕੋਈ ਨਹੀਂ ਮਾਰਦੇ ਨੂੰ ਹੈਗੀ ਉਹ ਨਹੀਂ ਮਾਰਨ ਲੱਗੇ ਤੁਹਾਨੂੰ ਮੇਰੀ ਧੀ ਨੂੰ ਤਾਂ ਸਾਰਾ ਮੈਂ ਸਾਰਾ ਜੜਫੇ ਮਗਰੋਂ ਇਹਨਾਂ ਨੇ ਰੱਖੜੀ ਬੰਨਣ ਨੂੰ ਆਈ ਕਹਿੰਦੀ ਸੋਨੇ ਦੀਆਂ ਵਾਲੀਆਂ ਲੈ ਆਉਂਦੀ ਕਹਿੰਦੀ ਸੋਨੇ ਦੀ ਵਾਲੀਆਂ ਲੈ ਆਉਂਦੀ ਮੈਂ ਹੁਣ ਮੁੰਡਾ ਮਖਾਂ ਮੇਰਾ ਦਾਖਲਾ ਗਾ ਪੁੱਤ ਤੈਨੂੰ ਮੈਂ ਸੋਨੇ ਦੀ ਵਾਲੀਆਂ ਰੱਖ ਮੁੰਡਾ ਠੀਕ ਹੋ ਗਿਆ ਸੋਨੇ ਦੀ ਵਾਲੀਆਂ ਵੀ ਤੈਨੂੰ ਦੇ ਦੂੰਗੀ ਜਿਹੜਾ ਮੇਰੇ ਤੋਂ ਮੰਗਿਆ ਮੈਂ ਉਹ ਹੀ ਦਿੰਦੀ ਸੀ ਲਾਉਣ ਨੂੰ ਜਾ ਰਿਹਾ ਵਾ ਮੇਰੀ ਧੀ ਨੂੰ ਕੀ ਹੋ ਗਿਆ ਫਿਰ ਮੈਂ ਭੱਜੀ ਆ ਮੈਂ ਸਾਰਾ ਮੇਰੇ ਪਿੰਡ ਮੰਨਿਆ ਹੀ ਨਹੀਂ ਮੈਂ ਹੋ ਕੀ ਗਿਆ ਮੇਰੀ ਧੀ ਇਹੋ ਜੀ ਹੈ ਹੀ ਨਹੀਂ ਮਰਨ ਵਾਲੀ ਜਦੋਂ ਮੈਂ ਭੱਜੀ ਆ ਫਟਾਫਟ ਰੋਂਦੀ ਪਿੜਦੀ ਭੱਜੀ ਆ ਕੱਪੜੇ ਪੈ ਢੇਰ ਲਾਏ ਮੈਂ ਤੇਰੇ ਕੱਪੜੇ ਦਿੱਤੇ ਨੇ ਐ ਕੱਪੜੇ ਸੱਟ ਕੇ ਭੱਜ ਗਏ ਨੇ ਭੱਜ ਸਾਰੇ ਖੜੇ ਵੀ ਨਹੀਂ ਆਇਆ ਤਾਂ ਕੀ ਹੋ ਰਿਹਾ ਸੀ ਮੈਂ ਤੁਸੀਂ ਆਏ ਹੋਗਾ ਸ਼ਮਸ਼ਾਨ ਭੱਜ ਗਏ ਉਦੋਂ ਫਟਾਫਟ ਅੱਗ ਲਾ ਕੇ ਅੱਛਾ ਹਾਂ ਸਾਨੂੰ ਵਡਿੱਕਿਆ ਵੀ ਨਹੀਂ ਅੱਗ ਲਾ ਕੇ ਭੱਜ ਗਏ ਫਟਾਫਟ ਤੇ ਤੁਹਾਨੂੰ ਕੁਝ ਨਹੀਂ ਦੱਸਿਆ ਵੀ ਕੀ ਮਰ ਗਿਆ ਨਾ ਕਿਸੇ ਨੂੰ ਕੋਈ ਗੱਲ ਨਹੀਂ ਸਾਨੂੰ ਦੱਸੀ ਹੈਗੀ ਅੱਛਾ ਕੋਈ ਨਹੀਂ ਦੱਸੀ ਸਾਨੂੰ ਕੋਈ ਗੱਲ ਨਹੀਂ ਦੱਸੀ ਹੈ 2 ਦਿਨ ਪਹਿਲਾਂ ਸੁਨੇਹਾ ਵੀ ਕੋਈ ਬਿਮਾਰ ਹੈ ਜਾਂ ਕੁਝ ਨਾ ਨਾ ਬਿਮਾਰ ਹੈ ਹੀ ਨਹੀਂ ਮੇਰੀ ਧੀ ਨਾਲ ਸੁਨੇਹਾ ਭੇਜਿਆ ਨਾ ਬਿਮਾਰ ਸੀ ਰਾਤ ਮੇਰੇ ਨਾਲ ਗੱਲ ਕਰੀ ਕੁੜੀ ਨੇ ਹਾਂ ਰਾਤ ਗੱਲ ਕਰੀ ਆ ਤੜਕੇ ਗੱਲ ਕਰੀ ਮੇਰੀ ਕੁੜੀ ਨੇ ਸੁਬਾ ਹੀ ਉੱਠਦੀ 10 ਵਜੇ ਗੱਲ ਕਰੀ ਤੜਕੇ ਤੇ ਹੁਣ ਤੁਸੀਂ ਫਿਰ ਅੱਗ ਕਿਵੇਂ ਬੁਝਾਈ ਆ ਅੱਗ ਹੁਣ ਪਾਣੀ ਨਾਲ ਬੁਝਾਈ ਮੇਰੇ ਮੁੰਡੇ ਨੇ ਆ ਗਏ ਮੇਰੇ ਮੁੰਡੇ ਨੇ ਇੱਕ ਲੱਤ ਨਾਲ ਬੁਝਾਈ ਆ ਅਸੀਂ ਮੈਂ ਕੀ ਕਰਦੇ ਹੋ ਹੁਣ ਹਾਂਜੀ ਮੰਗ ਕੀ ਕਰਦੇ ਹੋ ਮੰਗ ਕੀ ਇਹਨਾਂ ਨੂੰ ਹੁਣ ਮੈਂ ਧੀ ਨਾਲ ਬਸ ਮਾਰਨਾ ਫਾਸੀ ਚੜਾਉਣੀ ਚਾਹੁੰਦੀ ਸ਼ਮਸ਼ਾਨ ਘਾਟ ਕੀ ਰੋਲਾ ਪਿਆ ਇੱਕ ਜੀ ਸੁੰਦਰਪਾਲ ਵੱਲੋਂ ਕੌਰ ਵੱਲੋਂ ਲੋਰਾਂਗੇਟ ਵਾਸੀ ਬਸਤੀ ਬਾਜੀਗਰ ਬਸਤੀ ਤੋਂ ਕਵੇਟ ਆਈ ਸੀ 112 ਪੁਲਿਸ ਕਟੋਰੂਮ ਤੇ ਤਾਂ ਸਾਨੂੰ ਕਮੇਂਟ ਜਦੋਂ ਮਿਲੀ ਅਸੀਂ ਨਾਲ ਦੀ ਨਾਲ ਹੀ ਮੈਂ ਅਤੇ ਆਪਣੇ ਐਸ ਓ ਸਾਹਿਬ ਅਸੀਂ ਮੌਕੇ 'ਤੇ ਪਹੁੰਚੇ ਜੀ ਇੱਥੇ ਆਪਣੇ ਕੈਂਟ ਰੋਡ 'ਤੇ ਲਾਹੌਰਾਂ ਗੇਟ ਆਪਣਾ ਸ਼ਮਸ਼ਾਨ ਘਾਟ ਦੇ ਵਿੱਚ
ਇੱਥੇ ਸ਼ਮਸ਼ਾਨ ਘਾਟ ਜਿਹੜਾ ਸੇਵਾ ਚੱਲ ਰਿਹਾ ਸੀ ਜੀ, ਅਸੀਂ ਆ ਕੇ ਜਿਹੜੇ ਉਹਦੇ ਲੜਕੀ ਦੇ ਪਰਿਵਾਰ ਵਾਲੇ ਸੀ ਜੀ, ਉਹਨਾਂ ਨੇ ਇਤਰਾਜ਼ ਕੀਤਾ ਵੀ ਸਾਡੀ ਸਹਿਮਤੀ ਤੋਂ ਬਿਨਾਂ ਇਹਨਾਂ ਦਾ ਸੰਸਕਾਰ ਕੀਤਾ, ਤਾਂ ਅਸੀਂ ਮੌਕੇ 'ਤੇ ਜਿਹੜਾ ਸਰਕਾਰ ਆ ਜਿਹੜਾ ਉਹ ਰੋਕਿਆ ਵਿੱਚ ਵਿਚਾਲੇ, ਠੀਕ ਹੈ ਜੀ, ਸਾਡੇ ਮੁਲਾਜ਼ਮਾਂ ਵੱਲੋਂ ਵੀ ਰੋਕਿਆ ਗਿਆ, ਇਹ ਵੀ ਲੱਗੇ ਰਹੇ ਵਿਚਾਰੇ ਪਰਿਵਾਰ ਵਾਲੇ, ਅਤੇ ਹੁਣ ਸੰਗਰੂਰ ਤੋਂ ਜੀ, ਰਾਮਨਗਰ ਬਸਤੀ ਹੋਈ ਸੀ, ਇਹ ਲੋਰਾਂਗੜ ਬਾਜੀਗਰ ਬਸਤੀ ਜਾਈ। ਹਾਂਜੀ, ਹੁਣ ਕੀ ਕਾਰਵਾਈ ਕੀ ਕਰ ਰਹੇ ਹੋ? ਕਾਰਵਾਈ ਉਹਨਾਂ ਤੇ ਜੋ ਵੀ ਆਪਣੇ ਬਿਆਨਾਂ ਦੇ ਮੁਤਾਬਕ ਬਿਆਨ ਜਿਵੇਂ ਦੇਣਗੇ ਜੀ, ਉਹਨਾਂ ਉੱਤੇ ਕਾਰਵਾਈ ਕਰ ਰਹੇ ਹਾਂ। ਬਾਕੀ ਸਾਡੀ ਟੀਮ ਵੀ ਉਹਨਾਂ ਨੂੰ ਆਪਣੇ ਉਹਨਾਂ ਦੇ ਘਰ ਰੇਡ ਕਰਨ ਵਾਸਤੇ ਕਹੀ ਹੋਈ ਹੈ ਜੀ। ਕਾਰਵਾਈ ਸਖਤ ਕਾਰਨ ਰਿਹਾ ਵੀ ਇਹਨਾਂ ਨੇ ਐਵੇਂ ਬਿਨਾਂ ਮਾਪਿਆਂ ਨੂੰ ਦੱਸੇ ਉਰੇ ਸੰਸਕਾਰ ਕਰਿਆ ਇੰਨੀ ਰਾਤ ਨੂੰ ਲੇਟ? ਨਹੀਂ ਜੀ, ਇਹਦੇ ਬਾਰੇ ਅਜੇ ਕੋਈ ਇਨਵੈਸਟੀਗੇਸ਼ਨ ਅਜੇ ਕਰਾਂਗੇ, ਇਹਦੇ ਬਾਰੇ ਅਜੇ ਕੋਈ ਗੱਲ ਕੋਈ ਸਾਹਮਣੇ ਆਈ ਨਹੀਂ ਅਜੇ, ਠੀਕ ਹੈ ਜੀ। ਕਿਉਂ ਉਹਨਾਂ ਨੇ ਇੱਦਾਂ ਕੀਤਾ ਤਾਂ ਇਹ ਤਾਂ ਇਨਵੈਸਟੀਗੇਸ਼ਨ ਦਾ ਹਿੱਸਾ ਜੀ, ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ। ਪਤਾ, ਆਨੰਦ ਦਵਾਖਾਨਾ, ਸਾਹਮਣੇ ਬੱਸ ਸਟੈਂਡ, ਪਟਿਆਲਾ। ਡਾਕਟਰ ਗੁਪਤਾ, 6691-67000।